हाँ जी, सत श्री अकाल जी। नवी वीडियो स्टार्ट, अज चलते हैं नवी जगह पर। हाँ, अपना साथी रेडी अपने नाल, बिंदु भाजी। सत श्री अकाल जी सारे, नवे ब्लॉग की तैयारी कर रहे हैं। किधर चले आप? जा रहे हैं माउंट। माउंट पहला चलते हैं, उत्थे देखते हैं, उत्थे बीज बूज से पहाड़ी पुड़ी चढ़ते हैं। आप बंदे पहाड़ी चढ़ाना है, घर दिल नहीं लगता, कहते हम हफ्ता हो। हाँ, हम चलते हैं माउंट, बाकी उत्थे जाके अगे का प्रोग्राम बनाने। किधर नहीं जाना है, मिलते हैं अगे जाके। ऑकलैंड तो चल के आप सीधे आके रुके हैं नगातिया। ये छोटा जिहा टाउन है, इतने भुख लगी अभी खाने कुछ। तो बिंदू गया साबे लैन, हम साबे खाने इतना। लैके मैंने लगा कॉफी लेके आया। नहीं, कोल्ड ड्रिंक। चल आ जा पिछे बह के खाने। आ जा, वेलकम। हेल्दी फूड लेके आया मैं भाजी लई। बर्फ लेके आया बच्चे पापी। हेल्दी फूड चाहिए ना, मैं जिद्दां डाइट ते है ना, ताहीं करके फिर मैं हेल्दी फूड ही खाना। ये हुण इदां दी खांदा, सलाद सलूद इदां दी चीज़ां ज़्यादा खाना। मैं बहुत प्रेफरेंस करदा इन्हां नूं। फिटनेस दा राज भी तुहाडा इही आ। फिटनेस मेरे रिलेटेड दा तुहानूं पता ही आ। बड़ी मुश्किल के ना जगह मिली इतने पार्किंग। अभी करंगा खा के पहाड़ियों के देखते जी उसे बह के खाने। फिर पार्किंग नहीं मिली, लोग इन आए हुआ बिजी है, घूम आए हुआ बहुत बिजी थे। अगह आके थोड़ी जी झरना है, इतने आके पार्किंग मिली है। पहले खाने बाद देखते झरना। समर टाइम भी बहुत बिजी होता ज्यादा। छुट्टियां चल रही अजे, पूरा बिजी चल रहा। हूँ खाने आप सबे अपना। जिते असी बर्गर खाधा सी, इतने का झरना है नेड़े ही है। 100 किलोमीटर की वॉक चल के तो लोग इतने नहाने लगे। गर्मी पूरी आ, देखो कि सोहना झरना है, कि वधिया आगे डिगदा थले। आप गए वाही टाउन दे विच, देखो टाउन कि सोहना आ। इत्थे है कि पहले समय के इत्थे गोल्ड कढ़दे होंदे सी, हुण तुहानूं दिखाने आ गोल्ड माइन। इत्थे नाल ही गोल्ड माइन है, जिहड़ा थले डूंगा पट के पहाड़ डूंगा। लो जी, आप आ गए वाही वाली गोल्ड माइन ते। और सामने गोल्ड माइन देखो, पहाड़ भी सोने रंगा ही आ पूरा का पूरा। इतों कढ़ते होंगे जी सोना पहला, हूँ भी इन्हों चलता मैं लगता काम। इतने देखो कितनी डूंगी है थले। देखो थले सोना कढ़ते होंगे जी इतों। साढ़े आले दुआले बनाए रास्ता ट्रकां दे जाण नूं, पर हुण ढह गया है। वो पिछे पहाड़ ते आ पुरानियां बिल्डिंगां इन्हां दीआं इधरले पासे। लो जी, आपां आ गए आ माउंट। ते ओह हैगी सामने माउंट दी पहाड़ी, ते आपां वी हुण नहावांगे इत्थे। आ लोग वालीबाल दे नैट लाए, लोकां टेंट लाए, धुप्प च बह के लगे हो पूरा इंजॉय करन ते नहाण लगे हो। तो आप भी नहाने हूँ इतने बह के, देखो कि सोहना व्यू आ माउंट का। न्यूजीलैंड की टॉप दिया बीचा चो एक बीच, बीच तो हो गया ना पूरा, पूरी हत हुई है, फन शन पूरा होया। हुण चलने पहाड़ी चढ़न। आप बंदे अपने आ गए दो, आ गया जस्सा। जस्सा चाल कहिंदे इहनूं, आ कौन आ? बलजीत दौलतपुरी। ये बलजीत दौलतपुरी आ। हुण आपां चलदे आ, पहलां खाने पीने आ, बाद चो चढ़दे आ पहाड़ी माउंट वाली। अज ये चढ़ते रहिंदे इहनां दे कोल ही आ, शाम नूं ये तां इत्थे उपर प्रैक्टिस करदे ही रहिंदे आ। इहदी फिटनेस दसदी आ वी, चढ़दा रहिंदा आ। ਕਿਤੇ ਵੀ ਸਮੁੰਦਰ ਦੇ ਕੰਢੇ ਚਲ ਜਾਓ, ਕਿਤੇ ਵੀ ਜਿਹੜਾ ਖਾਣ ਵਾਲੀ ਲੇਕ ਦੇ ਕੰਢੇ ਚਲ ਜਾਓ, ਆਹ ਜਾਨਵਰ ਤੁਹਾਨੂੰ ਮਿਲੂਗੇ ਮਿਲੂਗੇ। ਇਹ ਜਾਨਵਰ ਉੱਥੇ ਹੁੰਦੇ ਹੀ ਹੁੰਦੇ ਆ। ਇਹ ਜਾਨਵਰ ਬੰਦਿਆਂ ਵਾਂਗ ਵੱਲ ਦੇਖਦੇ ਰਹਿੰਦੇ ਭੁੱਖੇ ਐਂ ਤਰ੍ਹਾਂ। ਅਤੇ ਆਹ ਕੁਛ ਜਾਨਵਰ ਭੁੱਖੇ ਬੈਠੇ ਆ ਇਸ ਟਾਈਮ। ਇਹ ਰੇੜੀ ਵੱਲ ਦੇਖੀ ਕਦ ਵਰਕਰ ਬਣਦੇ ਆ, ਇੰਨੇ ਭੁੱਖੇ ਜਾਨਵਰ ਆਉਣੇ ਦੇ।
ਤੁਸੀਂ ਖਾ ਕੇ ਪਹਾੜੀ ਚੜ੍ਹ ਜਾਓਗੇ ਤੁਸੀਂ ਪਹਾੜੀ ਦਾ ਆਪਾਂ ਦੇਖ ਲਈਏ ਇਹ ਪਹਾੜੀ ਇੱਥੋਂ ਇੱਦਾਂ ਲੱਗਦੀ ਛੋਟੀ ਜਿਹੀ ਇਹ ਅੱਧਾ ਘੰਟਾ ਪੂਰਾ ਬਸ ਕਰਾ ਦਿੰਦੀ ਹੈ ਧੁੱਕੀ ਕੱਢ ਦੇਣੀ ਪਹਾੜੀ ਵਾਲੀ ਤਾਂ ਆਪਾਂ ਉੱਥੇ ਮੱਤ ਕਰਾ ਦੇਣੀ ਆਪਾਂ ਲਓ ਬਈ ਭੁੱਖੇ ਮੁੰਡਿਆਂ ਨੇ ਬਰਗਰ ਖਾ ਕੇ ਹੈ ਨਾ ਐਨ ਤਸੱਲੀ ਕਰਾ ਲਈ ਆ ਹੁਣ ਇਹ ਉਹੀ ਭਰਿਆ ਢਿੱਡ ਲੈ ਕੇ ਚੜੂਗੇ ਪਹਾੜੀ ਤੇ ਬਿੰਦੂ ਆਹ ਨਿਆਣਿਆਂ ਦੇ ਝੂਲੇ ਲੱਗੇ ਉਹ ਨਿਆਣੇ ਆਪਣੇ ਫਨ ਸ਼ਨ ਕਰਦੇ ਆ ਪੂਰਾ ਬੀਚਾਂ ਦੇ ਉੱਤੇ ਇੱਧਰਲੇ ਪਾਸੇ ਬੀਚ ਹੁਣ ਅੱਗੇ ਨਾਲ ਰੌਣਕ ਵੀ ਘੱਟ ਗਈ ਲੋਕ ਸਾਰੇ ਜਾ ਗਏ ਉਹ ਪਰੇ ਜੇ ਰੌਣਕ ਹੈਗੀ ਉਹ ਪਰੇ ਨੂੰ ਮਿੰਟ ਜੀ ਇਹ 25-28 ਮਿੰਟ ਚ ਕਰਦਾ ਰਿਹਾ ਚੋਬਰ ਆਪਾਂ ਸ਼ੁਰੂਆਤ ਕਰਤੀ ਆ ਪਹਾੜੀ ਦੀ ਆਪਾਂ ਦੇਖਦੇ ਹਾਂ ਕਿੰਨੇ ਚਿਰ ਚ ਪਹੁੰਚਦੇ ਹਾਂ ਇਹ ਆ ਜੀ ਮਾਊਂਟ ਦੀ ਪਹਾੜੀ ਇਹ ਆਉਂਦਾ ਰਹਿੰਦਾ ਫਿਰ ਉਹ ਚੜ੍ਹਨ ਵਾਲੇ ਆ ਇਹਨਾਂ ਦਾ ਸਾਹ ਨਹੀਂ ਰਲਦਾ ਹਾਂ ਪਹਿਲਾ ਪੁਆਇੰਟ ਆ ਪੌੜੀਆਂ ਤੋਂ ਬਾਅਦ ਇੱਥੋਂ ਦੇਖੋ ਤੁਸੀਂ ਵਿਊ ਸਾਹ ਪੂਰੇ ਸਾਰਿਆਂ ਦੇ ਫੁੱਲੇ ਪਏ ਹੁਣ ਪੌੜੀਆਂ ਥੋੜ੍ਹੀਆਂ ਹੋ ਗਈਆਂ ਖਤਮ ਹੁਣ ਥੋੜ੍ਹਾ ਜਿਹਾ ਪੱਧਰਾ ਰਾਹ ਆ ਗਿਆ ਜਿੱਦਾਂ ਜਿੱਦਾਂ ਉੱਪਰ ਆਈ ਜਾਂਦੇ ਹਾਂ ਨਾ ਵਿਊ ਹੋਰ ਨਿਖਰੀ ਜਾਂਦਾ ਆ ਸੋਹਣਾ ਵਿਊ ਹੋਰ ਸੋਹਣਾ ਹੋਈ ਜਾਂਦਾ ਆ ਦੇਖੋ ਪਿੱਛੇ ਨੂੰ ਵੀ ਆ ਨਹੀਂ ਥੋੜ੍ਹੇ ਚਿਰ ਬਾਅਦ ਗੇਟ ਜਿਹਾ ਲਾਇਓ ਆ ਇਹਦਾ ਰੀਜਨ ਆ ਇੱਥੇ ਭੇਡਾਂ ਛੱਡੀਆਂ ਆ ਇਹ ਨਿਊਜ਼ੀਲੈਂਡ ਦੀ ਬਹੁਤ ਵੱਡੀ ਟੂਰਿਸਟ ਸਪੋਟ ਆ ਇਹ ਪਰ ਫਿਰ ਵੀ ਇਹਦੇ 'ਚ ਭੇਡਾਂ ਛੱਡ ਕੇ ਨਾਲ ਨਾਲ ਬਿਜ਼ਨਸ ਵੀ ਕਰਦੇ ਆ ਕੋਈ ਵੀ ਚੀਜ਼ ਵੇਸਟ ਨਹੀਂ ਜਾਣ ਦਿੰਦੇ ਹੁਣ ਮੋਰੇ ਛਾਂ ਜੀ ਆਈ ਥੋੜ੍ਹੀ ਜਿਹੀ ਜਿੱਥੇ ਗਰਮ ਗਰਮੀ ਹੋ ਗਿਆ ਸਮੁੰਦਰ ਤੋਂ ਵੀ ਖਾਸਾ ਉੱਚੇ ਆ ਗਿਆ ਸੀ ਲੈਵਲ ਤੋਂ ਆਹ ਜਿਹੜਾ ਸਾਹਮਣੇ ਆਹ ਟਾਪੂ ਜਿਹਾ ਦਿਖਦਾ ਆ ਇਹਦਾ ਇੱਧਰ ਵਾਲੀ ਧਰਤੀ ਨਾਲ ਕੋਈ ਲਿੰਕ ਨਹੀਂ ਹੈਗਾ ਇਹ ਵੱਖਰਾ ਹੀ ਆ ਟਾਪੂ ਇਹ ਅਤੇ ਉਹ ਜਿਹੜੇ ਪਿੱਛੇ ਆ ਉਹਨਾਂ ਦੇ ਕੀਵੀ ਫਰੂਟ ਵੀ ਹੁੰਦਾ ਆ ਜਿਹੜੇ ਕੰਮ ਕਰਨ ਜਾਂਦੇ ਆ ਉਹ ਕਿਸ਼ਤੀਆਂ ਬੋਟਾਂ ਦੇ ਵਿੱਚ ਜਾਂਦੇ ਆ ਉਹਨਾਂ ਦਾ ਕੋਈ ਬ੍ਰਿਜ ਜਾਂ ਕੋਈ ਰਸਤਾ ਹੈ ਨਹੀਂ ਉੱਥੇ ਜਾਣ ਲਈ ਆਹ ਸੀ ਉਹ ਜਾਣ ਵਾਲਾ ਜਿਹੜਾ ਖੜ ਗਿਆ ਸੀ ਇੱਕ ਵਾਰ ਟ੍ਰੈਂਚ ਦੋ ਗੇੜੇ ਬਰੋ ਕੈਮਰਾ ਦੇਖ ਕੇ ਫਿਰ ਭੱਜਿਆ ਜ਼ਰੂਰ ਉੱਡਦੇ ਆ ਬੋਲ ਤਾਂ ਹੁੰਦਾ ਨਹੀਂ ਦੇਖ ਲਓ ਉਹ ਜਿਹੜਾ ਇਹਦਾ ਮਤਲਬ ਐਵਰੀ ਡੇ ਚੜ੍ਹਨ ਵਾਲਾ ਸਾਰ ਨਾ ਪਿੱਛੇ ਆ ਆਉਂਦਾ ਹੈ ਹੌਲੀ ਹੌਲੀ ਆਹ ਦੇਖ ਲਓ ਇੱਥੋਂ ਉੱਪਰ ਉੜਾਉਂਦੇ ਆ ਪੰਗੇ ਲੈਂਦੇ ਉਹ ਦੇਖੋ ਉਹਦੇ ਉੱਪਰ ਖੜ੍ਹਦਾ ਦੂਜੇ ਪੈਰਾਸ਼ੂਟ ਵਾਲੇ ਦੇ ਸਾਡੇ ਤਾਂ ਸਾਹ ਨਹੀਂ ਰਲਦੇ ਨਹੀਂ ਨਾ ਹੀ ਬੋਲ ਹੁੰਦਾ ਆ ਉਹਦਾ ਦੇਖ ਲਓ ਮੱਤ ਕਰਦੇ ਆ ਦੇਖੋ ਕਿੱਦਾਂ ਇੱਦਾਂ ਉੱਡਦੇ ਆ ਇਹ ਉਹ ਭਰਾਵਾ ਨਾਲ ਨਾਲ ਜੀ ਮੈਨੂੰ ਇਹ ਇੱਦਾਂ ਉੱਡਦੇ ਆ ਇਹ ਆਹ ਲਓ ਜਾ ਰਲਿਆ ਅਸਮਾਨ ਦੇ ਵਿੱਚ ਇਹ ਵੀ ਵੱਖਰਾ ਨਜ਼ਾਰਾ ਆ ਪੰਛੀ ਬਣ ਗਿਆ ਦੇਖ ਲਾ ਖੁੱਲ੍ਹੇ ਸਮਾਨ 'ਚ ਉੱਡਦਾ ਨਾ ਕੋਈ ਰੋਕਣ ਵਾਲਾ ਨਾ ਕੋਈ ਵਾਸਤਾ ਹੁਣ ਇਹ ਤਾਂ ਬਾਜ਼ੀਆਂ ਪਾਉਂਦੇ ਪੂਰੀ ਅੱਤ ਕਰਾਉਂਦੇ ਆ ਹਾਲ ਹੈ ਆਹ ਸੀਗਾ ਟੋਪ ਤੇ ਇਹ ਤੋਂ ਇੱਕ ਥੋੜ੍ਹਾ ਜਿਹਾ ਉੱਪਰ ਨੂੰ ਉੱਧਰ ਨੂੰ ਹੋਰ ਜਿਹਾ ਹੋਣਾ ਆ ਉੱਥੋਂ ਪੂਰਾ ਟੋਪ ਆ ਮਾਊਂਟ ਦਾ ਆਹ ਪਹਿਲਾਂ ਇੱਥੇ ਥੋੜ੍ਹਾ ਜਿਹਾ ਬਹਿ ਕੇ ਦੇਖਣ ਨੂੰ ਆ ਵਿਊ ਪੁਆਇੰਟ ਸਾਰਾ ਇੱਧਰਲਾ ਸਮੁੰਦਰ ਦਾ ਪਾਸਾ ਦਿਖਦਾ ਆ ਅਤੇ ਪਰਲਾ ਪਾਸਾ ਇੱਧਰਲਾ ਦਿਖਦਾ ਹੁਣ ਆਪਾਂ ਚੱਲਦੇ ਉੱਪਰਲੇ ਵਿਊ ਟੋਪ 'ਤੇ ਉੱਧਰੋਂ ਪੂਰਾ ਸ਼ਹਿਰ ਦਿਸੂਗਾ ਤੁਸੀਂ ਇਹਨਾਂ ਨੂੰ ਦੇਖੋ ਜਦ ਤੱਕ ਟੋਪ 'ਤੇ ਇੱਥੋਂ ਦੇਖੋ ਹੁਣ ਮਾਊਂਟ ਦਾ ਵਿਊ ਆਹ ਬਣਦੀ ਨਾ ਅੱਤ ਲੋਕੇਸ਼ਨ
ਉਹ ਜਿੱਥੇ ਅਸੀਂ ਨਹਾਉਂਦੇ ਸੀਗੇ ਪਹਾੜੀ ਦੇ ਕੋਲ ਆਪਾਂ ਉੱਥੋਂ ਆ ਗਏ ਹਾਂ ਟੋਪ 'ਤੇ ਉਹ ਪਰੇ ਦੂਰ ਜਿੱਥੋਂ ਬੜੇ ਬੜੇ ਖੰਭੇ 'ਤੇ ਕੈਮਰੇ ਦਿਖਦਾ ਹੋਵੇ ਉਹ ਹੈ ਇੱਥੇ ਦਾ ਸਟੇਡੀਅਮ ਜਿੱਥੇ ਅਸੀਂ ਕੱਲ੍ਹ ਪਰਸੋਂ ਟੈਸਟ ਮੈਚ ਚੱਲਦਾ ਸੀ ਨਿਊਜ਼ੀਲੈਂਡ ਦਾ ਬੰਗਲਾਦੇਸ਼ ਨੇ ਹਰਾਤਾ ਨਿਊਜ਼ੀਲੈਂਡ ਨੂੰ ਪਹਿਲੀ ਵਾਰ ਹਾਂ ਦੇਖ ਲਓ ਦ੍ਰਿਸ਼ ਇੱਦਾਂ ਦੇਖ ਲਓ ਅੱਖਾਂ ਨਹੀਂ ਬੰਦਾ ਬੰਦਾ ਪਰੇ ਕਰਨ ਨੂੰ ਦਿਲ ਕਰਦਾ ਨਾ ਬਹੁਤ ਸੋਹਣਾ ਆ ਇੱਥੋਂ ਦਾ ਵੀ ਤੁਹਾਨੂੰ ਇੱਕ ਵਿਊ ਦਿਖਾ ਦਿੰਦੇ ਨੇੜੇ ਤੋਂ ਉਹ ਬੈਠੇ ਆ ਲੋਕ ਵਿਊ ਦੇਖਣ ਨੂੰ ਇੱਥੋਂ ਆਊਗਾ ਵਧੀਆ ਵਿਊ ਲੋਕ ਲੱਗੇ ਹੋ ਪੂਰਾ ਰੌਲਾ ਪਾਇਆ ਖਰੂਦ ਪਾਇਆ ਪਿਆ ਨਿਆਣਿਆਂ ਨੇ ਜਿਹੜੀ ਸੀ ਲੈਵਲ ਤੋਂ ਉਚਾਈ ਆ 2140 ਮੀਟਰ ਆ ਜਿਹੜੇ ਪਹਾੜਾਂ 'ਤੇ ਆਪਾਂ ਸਾਊਥ ਵਿੱਚ ਪਿਛਲੀ ਵੀਕ ਜਾ ਕੇ ਆਏ ਸੀ ਮਾਊਂਟ ਕੁੱਕ ਦੇ ਪਹਾੜਾਂ 'ਚ ਬਰਫ਼ ਪਈ ਸੀ ਉਹ ਵੀ ਸੀ ਲੈਵਲ ਤੋਂ ਇੰਨਾ ਹੀ ਸੀ ਪਰ ਉੱਧਰ ਇੰਨੇ 'ਚ ਬਰਫ਼ ਪੈ ਜਾਂਦੀ ਆ ਇੰਨਾ ਸਾਊਥ ਅਤੇ ਨੌਰਥ ਦਾ ਫਰਕ ਆ ਮਾਊਂਟ ਦਾ ਮੋਰਚਾ ਕਰਤਾ ਫਤਿਹ ਖਿੱਚ ਕੇ ਲਿਆਏ ਉੱਦਾਂ ਇੱਕ ਗੱਲ ਹੈ ਪਰ ਰੁਕੇ ਨਹੀਂ ਸਿੱਧਾ ਇੱਕੋ ਵਾਰ ਚੱਲ ਗਿਆ ਸਾਰੇ ਦੇ ਸਾਰੇ ਥੋੜ੍ਹਾ ਇੱਕ ਘੋੜਾ ਹਲਕਾ ਜਿਹਾ ਦੱਬਦਾ ਸੀ ਪਰ ਇਹ ਵੀ ਮਗਰ ਹਿੰਮਤ ਮਾਰ ਗਿਆ ਰੁਕਿਆ ਰੁਕਿਆ ਨਹੀਂ ਹਾਂ ਬਿਨਾਂ ਰੁਕੇ ਮੁੰਡੇ ਮਾਊਂਟ ਕੱਢ ਗਏ ਆ ਹਿੰਮਤੀ ਆ ਲਓ ਵੀ ਆ ਗਏ ਆਪਾਂ ਵਾਪਸ ਹੁਣ ਕਰਦੇ ਹਾਂ ਗੱਡੀਆਂ ਵੱਲ ਨੂੰ ਕੂਚ ਹਾਂ ਟਾਊਨ ਦਾ ਨਾਂ ਹੈਗਾ ਟੀ ਪੁੱਕੀ ਇਹ ਕੀਵੀ ਫਰੂਟ ਦੁਨੀਆ 'ਚ ਸਭ ਤੋਂ ਵੱਧ ਇੱਥੇ ਹੀ ਹੁੰਦਾ ਆ ਇੱਥੇ ਬਹੁਤ ਸਾਰੇ ਪੰਜਾਬੀ ਵੀ ਰਹਿੰਦੇ ਆ ਤਰੱਕੀਆਂ ਵੀ ਬੜੀਆਂ ਕੀਤੀਆਂ ਆ ਕੀਵੀ ਫਰੂਟ ਦੀ ਕੈਪੀਟਲ ਆ ਇਹ ਨਵੀਂ ਲੁੱਕ ਵਿੱਚ ਚੱਲਦੇ ਚੱਲਦੇ ਜੇ ਲੁੱਕ ਚੇਂਜ ਹੋ ਗਈ ਇਹੀ ਆਹੀ ਕੱਪੜੇ 'ਚ ਪਹਾੜੀ ਚੜ੍ਹ ਕੇ ਲੋ ਵੀ ਆਪਾਂ ਆਏ ਸੀਗੇ ਇੱਥੇ ਜੱਸੇ ਨੰਦ ਦੇ ਘਰ ਜੀਤੇ ਨੰਦ ਦੇ ਹੁਣ ਚੱਲੇ ਹਾਂ ਆਪਣਾ ਹੈਗਾ ਅਗਲਾ ਪ੍ਰੋਗਰਾਮ ਇੱਕ ਪ੍ਰੋਗਰਾਮ ਅਟੈਂਡ ਕਰਿਆ ਸਾਹਿਬ ਜੀ ਆਪਣੇ ਅਤੇ ਹੁਣ ਅੱਗੇ ਆਪਾਂ ਜਾਣਾ ਟਾਪੂ ਨੂੰ ਬਾਕੀ ਉੱਥੇ ਜਾ ਕੇ ਮਿਲਦੇ ਹਾਂ ਵੀਡੀਓ ਚੱਲਦੀ ਰਹੂਗੀ ਕੱਲ੍ਹ ਨੂੰ ਟਾਪੂ ਵਾਲਾ ਵੀ ਇਹਦੇ ਵਿੱਚ ਵੀਡੀਓ 'ਚ ਐਡ ਕਰ ਦੇਣਾ ਸਭ ਕੁਝ ਹਾਂ ਮੁੰਡੇ ਦੇਖ ਲਓ ਇਹ ਮੁੰਡੇ ਆਪਾਂ ਇਹਨਾਂ ਨੂੰ ਅਗਲੇ ਵਲੌਗ 'ਚ ਮਿਲਦੇ ਹਾਂ ਲੌਂਗ ਵੀਕਐਂਡ 'ਤੇ ਆਵਾਂਗੇ ਹਾਂ ਇਹਨਾਂ ਵੱਲ ਕੈਂਪਿੰਗ ਕਰਦੇ ਹਾਂ ਕਿੱਦਣ ਹੁਣ ਤੁਹਾਡੇ ਏਰੀਏ 'ਚ ਉਹ ਵਾਹੀ 'ਚ ਕਰਦੇ ਹਾਂ ਹਾਂ ਲਓ ਜੀ ਆਪਾਂ ਟੀ ਪੁੱਕੀ ਟਰੰਗਾ ਛੱਡਿਆ ਦਾ ਹੁਣ ਆਪਾਂ ਟਾਪੂ ਵਾਲੇ ਰਾਹ ਤੇ ਪੈ ਗਏ ਆ ਦਿਨ ਵੀ ਢਲ ਗਿਆ ਆ ਅਗਲੀ ਵੀਡੀਓ ਆਪਾਂ ਟਾਪੂ ਜਾ ਕੇ ਹੀ ਸ਼ੂਟ ਕਰਾਂਗੇ ਆਪਾਂ ਬੇਸਿਕਲੀ ਟਾਪੂ ਨਹੀਂ ਜਾਣਾ ਆਪਾਂ ਜਾਣਾ ਕਿਨਲੋਜ ਲੇਕ ਦੇ ਨੇੜੇ ਫਾਰਮ ਦੇ ਵਿੱਚ ਆਪਣੇ ਫਰੈਂਡ ਦੇ ਕੋਲ ਅਤੇ ਬਾਕੀ ਉੱਥੇ ਜਾ ਕੇ ਹੁਣ ਵੀਡੀਓ ਬਣਾਵਾਂਗੇ ਦਿਨ ਢਲ ਗਿਆ ਆ ਬਾਕੀ ਮਿਲਦੇ ਹਾਂ ਹੁਣ ਟਾਪੂ ਦੇ ਲਾਗੇ ਜਾ ਕੇ ਆ ਭਾਈ ਸਾਹਿਬ ਜੀ ਖੁਸ਼ ਬੜੇ ਅੱਜ ਤੂੰ ਵੀ ਬਣਾ ਲਓ ਕਹਿੰਦਾ ਮੇਰੇ ਹੱਥ 'ਚ ਹਾਂਜੀ ਗੁੱਡ ਮੋਰਨਿੰਗ ਜੀ ਹੋ ਗਈ ਅਗਲੀ ਸਵੇਰ ਅਤੇ ਰਾਤੀ ਆਪਾਂ ਤੁਹਾਨੂੰ ਜਿੱਦਾਂ ਦੱਸਿਆ ਜੀ ਟਾਪੂ ਆ ਕੇ ਰੁਕਣਾ ਆ ਆਪਾਂ ਆਏ ਹੋ ਫਾਰਮ 'ਤੇ ਰਾਤ ਦੇ ਆਪਾਂ ਆਹੀ ਘਰ ਦੇ ਵਿੱਚ ਰੁਕੇ ਹੋ ਹਾਂ ਹੁਣ ਆਪਾਂ ਦੇਖਦੇ ਹਾਂ ਉਹ ਫਾਰਮਿੰਗ ਦੇ ਵਿੱਚ ਉੱਥੇ ਮਿਲਕਿੰਗ ਵਗੈਰਾ ਕਿੱਦਾਂ ਕਰਦੇ ਆ ਕੰਮ ਕਿੱਦਾਂ ਕਰਦੇ ਆ ਅਤੇ ਆਹ ਫਾਰਮ ਆਲੇ ਦੁਆਲੇ ਕੁਛ ਨਹੀਂ ਹੈਗਾ ਕੋਈ ਆਲੇ ਦੁਆਲੇ ਕੋਈ ਘਰ ਨਹੀਂ ਹੈਗਾ ਬਸ ਸਨਾਟਾ ਹੀ ਆ ਇੱਥੇ ਆਪਾਂ ਰਾਤ ਰਹੇ ਬਹੁਤ ਸੋਹਣਾ ਵੈਦਰ ਆ ਸ਼ਾਂਤੀ ਉੱਦਾਂ ਠੰਡ ਵੀ ਹੈਗਾ ਉੱਦਾਂ ਸ਼ਾਂਤੀ ਦੇ ਵਿੱਚ ਹੋਣ ਦਾ ਵੀ ਇੱਦਾਂ ਰਾਤ ਨੂੰ ਕੋਈ ਹੋਰਨ ਨਹੀਂ ਕੋਈ ਗੱਡੀ ਨਹੀਂ ਲੰਘਦੀ ਪਰ ਬੰਦੇ ਦਾ ਕਨੈਕਸ਼ਨ ਦਾ ਜ਼ਰੂਰ ਟੁੱਟ ਜਾਂਦਾ ਹੈ ਰਹਿਣ ਵਾਲੇ ਪਰ ਰਹੀ ਜਾਂਦੇ ਆ ਹੁਣ ਚੱਲਦੇ ਹਾਂ ਉਹਦੇ ਕੋਲ ਗੇੜਾ ਮਾਰ ਕੇ ਆਉਂਦੇ ਆ ਗਏ ਆਪਾਂ ਫਾਰਮ ਦੇ ਵਿੱਚ ਅਤੇ ਆਹ ਬੰਦੇ ਹੈਂ ਕਿਆ ਕਹਿੰਦਾ ਅਤੇ ਆਹ ਗਾਈਆਂ ਸਾਰੀਆਂ ਦੁੱਧ ਚੋਣ ਨੂੰ ਖੜੀਆਂ ਆ ਆਹ ਇਹਨਾਂ ਦੇ ਨੰਬਰ ਲੱਗੇ ਹੋ ਆ ਕੰਨਾਂ ਦੇ ਉੱਪਰ ਸਾਰਿਆਂ ਦੀ ਹੁਣ ਮਿਲਕਿੰਗ ਕਰਨੀ ਹੈ ਨੀ ਆਹ ਜਿੱਦਾਂ ਜਿੱਦਾਂ ਮਿਲਕਿੰਗ ਚੱਲਦੀ ਆ ਨਾਲੋਂ ਨਾਲ ਵਿਹਲੀਆਂ ਹੋਈ ਜਾਂਦੀਆਂ ਆ ਅਤੇ ਨਾਲੋਂ ਨਾਲ ਪਰਲੇ ਪਾਸੇ ਵਿਹਲੀਆਂ ਉਹ ਨਾਲੋਂ ਨਾਲ ਜਾਈ ਜਾਂਦੀਆਂ ਉੱਧਰੋਂ ਗੇਟ ਖੋਲ੍ਹਤਾ
ਮਿਲਕਿੰਗ ਕਰਕੇ ਨਾਲੋਂ ਨਾਲ ਬਾਹਰ ਉਹ ਪਰਲੇ ਪਾਸੇ ਹਜੇ ਕੰਮ ਚੱਲਦਾ ਆ ਉੱਧਰ ਇੱਕ ਪੂਰ ਕੱਢ ਦਿੱਤਾ ਹੁਣ ਇੱਧਰੋਂ ਨਵਾਂ ਪੂਰ ਐਂਟਰ ਹੋ ਗਿਆ ਹੁਣ ਇਹ ਨਹੀਂ ਆਪਣੇ ਆਪਣੇ ਲਾਈਨਾਂ 'ਚ ਲੱਗ ਜਾਣਾ ਆ ਕੇ ਇਹਨਾਂ ਦੇ ਕੱਪ ਲਾ ਦੇਣੇ ਪਿੱਛੇ ਅਤੇ ਨਾਲੋਂ ਨਾਲ ਇਹਨਾਂ ਦੀ ਮਿਲਕਿੰਗ ਵੀ ਚੱਲ ਪੈਣੀ ਆ ਹਾਂ ਜਿੰਨੀਆਂ ਖੜੀਆਂ ਵੇਟਿੰਗ ਵਿੱਚ ਇਹਨਾਂ ਦੀ ਹਜੇ ਵਾਰੀ ਆਉਣੀ ਆ ਵਾਰ ਵਾਰ ਜਿੰਨੀਆਂ ਇੰਨੀਆਂ ਚੋ ਹੋਈ ਜਾਂਦੀਆਂ ਨਾਲੋਂ ਨਾਲ ਚੋ ਹੋ ਕੇ ਨਿਕਲ ਹੀ ਜਾਂਦੀਆਂ ਪਰਲੇ ਗੇਟ 'ਚੋਂ ਬਾਹਰ ਅਤੇ ਆਹ ਬੜੇ ਟੈਂਕਰ ਲੱਗੇ ਹੋ ਆ ਇਹਨਾਂ ਦੇ ਵਿੱਚ ਦੁੱਧ ਜਾਂਦਾ ਸਾਰਾ ਅਤੇ ਇਹਦੇ ਵਿੱਚ ਠੰਡਾ ਕਰਨ ਦਾ ਸਾਰਾ ਕੁਝ ਪ੍ਰੋਸੈਸ ਇਹਦੇ ਵਿੱਚ ਹੀ ਹੁੰਦਾ ਆ ਆਹ ਟੈਂਕਰਾਂ ਦੇ ਅਤੇ ਇੱਥੇ ਆਉਣਾ ਟਰੱਕ ਨੇ ਆਪਣੇ ਪੈਪ ਲਾਉਣੇ ਆ ਤਾਂ ਦੁੱਧ ਕੱਢ ਕੇ ਇੱਦਾਂ ਘੁੰਮ ਕੇ ਚੱਲ ਜਾਣਾ ਇਹਨਾਂ ਦਾ ਕੋਈ ਦੂਆ ਕੰਮ ਨਹੀਂ ਉਹਦੇ ਵਿੱਚ ਟਰੱਕ ਵਾਲੇ ਨੇ ਆਪੇ ਆਉਣਾ ਦੁੱਧ ਕੱਢ ਕੇ ਲੈ ਜਾਣਾ ਇਹਨਾਂ ਦਾ ਕੰਮ ਇੱਥੇ ਮਿਲਕਿੰਗ ਕਰਨਾ ਅਤੇ ਆਪਣੇ ਗਾਵਾਂ ਦਾ ਮੁੜ ਕੇ ਜਿੱਥੇ ਜਿੱਥੇ ਛੱਡਣੀ ਆ ਉੱਥੇ ਉੱਥੇ ਪਹੁੰਚਦੀਆਂ ਕਰਨੀਆਂ ਇਹਨਾਂ ਦੇ ਫਾਰਮਾਂ ਦੇ ਵਿੱਚ ਫੈਂਸਿੰਗ ਕੀਤੀ ਉਹ ਤਾਰਾਂ ਲਾਈਆਂ ਆ ਉਹ ਇਹ ਨਹੀਂ ਖੋਲ੍ਹ ਦੇਣੀਆਂ ਤਾਰਾਂ ਕਿਹੜੇ ਫਾਰਮ 'ਚ ਮਤਲਬ ਕਿੱਥੇ ਘਾਹ ਚਰਨ ਨੂੰ ਹੁਣ ਭੇਜਣਾ ਆ ਜਿੱਦਾਂ ਖੇਤ ਕਹਿ ਲਓ ਆਪਣੇ ਉੱਦਾਂ ਬਣਾਇਓ ਆ ਉਹਦਾ ਗੇਟ ਖੋਲ੍ਹ ਦੇਣਾ ਉਹ ਖੇਤ ਦਾ ਹੀ ਨਹੀਂ ਸਾਹਮਣੇ ਉੱਦਣ ਸਿੱਧੀਆਂ ਚੱਲਦੀਆਂ ਨੇ ਉਹਦੇ ਵਿੱਚ ਚੱਲ ਜਾਣਾ ਆਹ ਜਿਹੜੀਆਂ ਗਾਈਆਂ ਦੀ ਮਿਲਕਿੰਗ ਹੋ ਗਈ ਇੱਧਰੋਂ ਗੇਟ ਸਣੀ ਸਿੱਧੀਆਂ ਰਸਤੇ ਖੋਲ੍ਹ ਦਿੱਤੇ ਆ ਕਿੱਥੇ ਨਹੀਂ ਘਾਹ ਚਰਨਾ ਆ ਉਹ ਰਸਤਾ ਖੋਲ੍ਹਤਾ ਇਹਨੇ ਹੁਣ ਇਹਨੇ ਆਪੇ ਉੱਥੇ ਉਹ ਟਿਕਾਣੇ ਜਾ ਵੜ ਜਾਣਾ ਆਹ ਵਿੱਚ ਤੁਰਨ ਫਿਰਨ ਨੂੰ ਜਗ੍ਹਾ ਬਣਾਈ ਉਹ ਆ ਅਤੇ ਇੱਧਰ ਆ ਮਿਲਕਿੰਗ ਇੱਧਰਲੇ ਪਾਸੇ ਚੱਲਦੀ ਆ ਹੁਣ ਅਤੇ ਇਹੀ ਜਦ ਇੱਧਰ ਫਿਨਿਸ਼ ਹੋ ਜਾਣੀ ਆ ਇਹੀ ਮਸ਼ੀਨਾਂ ਖੋਲ੍ਹ ਕੇ ਦੂਜੇ ਪਾਸੇ ਲਾ ਦੇਣੀਆਂ ਉਹ ਵਿੱਚ ਬਿੱਲੂ ਭਰਾ ਲੱਗਾ ਆ ਮਸ਼ੀਨਾਂ ਇੱਧਰ ਉੱਧਰ ਕਰਨ ਗਾਈਆਂ ਸਾਰੀਆਂ ਚੱਲ ਗਈਆਂ ਧੋ ਮਤਲਬ ਚੋ ਹੋ ਕੇ ਸਾਰੀਆਂ ਚੱਲ ਗਈਆਂ ਹੁਣ ਇਹ ਤਾਂ ਆਪਾਂ ਧੋਣ ਦਾ ਕੰਮ ਹੁਣ ਸਾਰਾ ਧੋ ਕੇ ਇਹਨੂੰ ਕਲੀਨ ਕਰਨਾ ਸਾਰਾ ਇੱਥੇ ਹੁਣ ਜਿੰਨਾ ਵੀ ਆ ਗੋਹਾ ਥੱਲੇ ਖਿਲ ਰਿਹਾ ਆ ਨਾ ਇਹ ਸਾਰਾ ਹੀ ਕਲੀਨ ਕਰ ਦੇਣਾ ਆ ਮੁੜ ਕੇ ਦੂਜੀ ਵਾਰ ਵੀ ਕਿਉਂਕਿ ਹੋਣਾ ਕਹਿੰਦੇ ਹੁਣ ਤਾਂ ਇਹ ਡਰਾਈ ਸੀਜ਼ਨ ਆ ਜਾ ਕਿਉਂਕਿ ਘਾਹ ਵੀ ਸੁੱਕੇ ਆ ਗਰਮੀਆਂ ਕਰਕੇ ਅਤੇ ਫਿਰ ਉਹਦੇ ਨਾਲ ਫਿਰ ਇੱਕੋ ਟਾਈਮ 'ਚ ਆਉਂਦੇ ਆ ਇਹ ਜਦ ਮੋਹਰੇ ਜਿੱਦਾਂ ਸੂੰਦੀਆਂ ਆ ਮਤਲਬ ਰੇਨੀ ਸੀਜ਼ਨ ਦਾ ਘਾਹ ਵੀ ਹਰਾ ਹੁੰਦਾ ਆ ਔਰ ਦੋ ਟਾਈਮ ਤੋਂ ਚੋਂਦੇ ਆ ਅਤੇ ਉਸ ਤਰ੍ਹਾਂ ਨਾਲ ਕਲੀਨ ਕਰਕੇ ਆ ਗੋਹਾ ਚੱਕ ਕੇ ਕਲੀਨ ਕਰ ਲੈਂਦਾ ਵੀ ਸ਼ਾਮ ਨੂੰ ਫਿਰ ਚੋਣੀਆਂ ਹੁੰਦੀਆਂ ਆ ਬਾਕੀ ਭਾਅ ਜੀ ਦੱਸੂਗੇ ਕੱਪ ਵੀ ਨਾਲੇ ਧੋਈ ਜਾਂਦੇ ਆ ਵਿੱਚ ਵਿੱਚ ਪਾਣੀ ਚੱਲੀ ਜਾਂਦਾ ਨਾਲੇ ਇਹ ਸਾਰਾ ਤਾਂ ਆਟੋਮੈਟਿਕ ਆ ਕੱਪ ਜਿਹਦੇ 'ਚ ਮਿਲਕਿੰਗ ਹੁੰਦੀ ਆ ਉਹ ਜਿਹਦੇ ਵਿੱਚ ਮਿਲਕ ਜਾਂਦਾ ਆ ਸਾਰਾ ਉਹ ਧੋ ਹੋ ਕੇ ਇੱਧਰ ਆਈ ਜਾਂਦਾ ਆ ਅਤੇ ਉੱਧਰ ਜਿੱਧਰ ਗਾਈਆਂ ਨੇ ਗੋਹਾ ਕੀਤਾ ਆ ਉਹ ਸਾਰਾ ਇਹਨੇ ਸਾਫ਼ ਕਰ ਦੇਣਾ ਪਾਣੀ ਮਾਰ ਕੇ ਮਸ਼ੀਨਾਂ ਧੋ ਦਿੱਤੀਆਂ ਉਹ ਗਾਈਆਂ ਦੂਰ ਪਰੇ ਚੱਲ ਗਈਆਂ ਆਪਣੇ ਆਪਣੇ ਰਾਹ ਪੈ ਗਈਆਂ ਸਿੱਧਾ ਟੈਂਕਰ ਨੂੰ ਵਾਢਾ ਲਾ ਤਾ ਮੁੰਡੇ ਨੇ ਬਾਲਟੀ ਭਰ ਲਈ ਆ ਬੜਾ ਗਾੜਾ ਦੁੱਧ ਹੈ ਨਾ ਆ ਭਾਈ ਸਾਹਿਬ ਵੀ ਦੁੱਧ ਪੀਊਗੇ ਸਿੱਧਾ ਬਾਲਟੀ ਨੂੰ ਮੂੰਹ ਲਾ ਲਾ ਜਿੱਦਾਂ ਇੰਡੀਆ ਆਪਣਾ ਦੇ ਆਉਂਦੇ ਆ ਏਡਾ ਨਹੀਂ ਦੂਜਾ ਆਉਣਾ ਆਪ ਆ ਗਏ ਦੂਜੇ ਫਾਰਮ ਵਿੱਚ ਗਾਈਆਂ ਵਾਲੇ 'ਚ ਅਤੇ ਇਹ ਫਾਰਮ ਨਵਾਂ ਬਣਿਆ ਆ ਇਹਦਾ ਤਰੀਕਾ ਵੀ ਸਾਰਾ ਹੋ ਰਿਹਾ ਇਹ 'ਚ ਦੇਖੋ ਕਿੰਨਾ ਵਧੀਆ ਸਿਸਟਮ ਆ ਅਤੇ ਆਹ ਭਾਅ ਜੀ ਬਿੱਲੂ ਭਾਅ ਜੀ ਜਿਹੜੇ ਆਪਣੇ ਆ ਫਾਰਮ ਦੇਖਦੇ ਸਾਰੇ ਮੈਨੇਜ ਕਰਦੇ ਆ ਅਤੇ ਹੁਣ ਇਹ ਦੱਸੂਗੇ ਬਿੱਲੂ ਦੱਸਦੇ ਕਿਹੜੀਆਂ ਗਾਵਾਂ ਆ ਇਹ ਬਹੁਤ ਨਹੀਂ ਨਸਲ ਕਿਹੜੀ ਆ ਮਿਕਸ ਹੀ ਆ ਹੈ ਠੀਕ ਆ ਅੱਛਾ ਇਹ ਗਾਈਆਂ ਨੂੰ ਪੁੱਛ ਕਰਦਾ ਨਾ ਪਿੱਛੇ ਉਹਨਾਂ ਨੂੰ ਗਾਈਆਂ ਹੁੰਦੀਆਂ ਉਹਦੇ ਨੂੰ ਪੁੱਛ ਕਰਕੇ ਇੱਧਰ ਨੂੰ ਧੱਕ ਕੇ ਇੱਕ ਇੱਕ ਵਿੱਚ ਜਾਈ ਜਾਂਦੀ ਆ ਆਪਣੀ ਆਪਣੀ ਵਾਰੀ ਦੀ ਵੇਟ ਕਰਦੀਆਂ ਇੱਧਰੋਂ ਨਾਲੋਂ ਨਾਲ ਜਾਂ ਚੋ ਕੇ ਬਾਹਰ ਹਾਂ ਹੁਣ ਜਿੱਦਾਂ ਮਤਲਬ ਮੂੰਹ ਉੱਧਰ ਨੂੰ ਪਾਣੀ ਵੱਜਣਾ ਹੈ ਨਾ ਇਹਦੇ ਹੁਣ ਮੂੰਹ 'ਤੇ ਪਾਣੀ ਵੱਜੂ ਆ ਗਾਈ ਦੇ ਗਾਈ ਨੇ ਮੂੰਹ 'ਤੇ ਪਾਣੀ ਵੱਜਣਾ ਗਾਈ ਨੇ ਆਪੇ ਪਿੱਛੇ ਨੱਠਣਾ ਗਾਈ ਦੇ ਮੂੰਹ 'ਚ ਵੱਜਿਆ ਪਾਣੀ ਇਹ ਗਾਈ ਸਿੱਧੀ ਬਾਹਰ ਚਲੋ ਜੀ ਹਾਂਜੀ ਹੁਣ ਦੱਸੋ ਬਿੱਲੂ ਭਾਅ ਜੀ
ਇਹ ਨਸਲ ਇਹਨਾਂ ਦੀ ਕੋਈ ਨਹੀਂ ਪੱਕੀ ਬਰੀਡ ਮਿਕਸ ਬਰੀਡ ਹੈ ਸਾਰੀਆਂ ਹੀ ਇਹਦੇ ਹੀ ਆ ਯਾਰ ਆਪਣੇ ਸਾਲ ਚ ਕਿੰਨਾ ਚਿਰ ਦੁੱਧ ਦਿੰਦੀਆਂ ਹੈ ਦੁੱਧ ਕਿੰਨਾ ਚਿਰ ਦਿੰਦੀ ਸਾਰੇ ਸਾਲ ਚ ਜੁਲਾਈ ਤੋਂ ਸ਼ੁਰੂ ਹੋ ਜਾਂਦਾ ਜੁਲਾਈ ਦੇ ਅੱਧ ਜੇ ਤੋਂ ਅੱਛਾ ਮਈ ਤੱਕ ਚੱਲਦਾ ਮਈ ਤੱਕ ਜੁਲਾਈ ਤੋਂ ਜੇ ਮੀਂਹ ਮੂੰਹ ਪੈ ਘਾਹ ਹੋਈ ਜਾਵੇ ਸਾਰਾ ਸਾਲ ਦੋ ਟਾਈਮ ਨਹੀਂ ਦੇਣਾ ਨਹੀਂ ਜੇ ਘਾਹ ਘੱਟ ਜਾਂਦਾ ਜਾਂ ਗਾਵਾਂ ਮਾੜੀਆਂ ਹੋਣ ਲੱਗ ਪਈਆਂ ਫਿਰ ਇੱਕ ਟਾਈਮ ਕਰ ਲਈ ਫਿਰ ਇੱਕ ਟਾਈਮ ਹੋ ਜਾਂਦਾ ਓਕੇ ਹੁਣ ਇੱਕ ਟਾਈਮ ਹੈ ਜਿੱਦਾਂ ਹੁਣ ਇੱਕ ਟਾਈਮ ਦਾ ਕਿੰਨਾ ਦੁੱਧ ਕਿੰਨਾ ਹੋ ਜਾਂਦਾ ਇੱਕ ਟਾਈਮ ਇੱਧਰ ਸਾਰੀਆਂ ਅਸੀਂ ਭੇਜਦੇ ਹਾਂ ਇੱਕ ਦਿਨ ਦਾ ਹੁਣ 13,000 14,000 ਇੱਥੇ ਜਾਂਦਾ 13-14,000 ਲੀਟਰ ਹੋ ਜਾਂਦਾ ਇੱਕ ਦਿਨ ਦਾ ਫਾਰਮ ਸਾਂਭਿਆ ਨਾ ਉਧਰ ਨਾਲ ਤਾਂ ਈਜ਼ੀ ਨਹੀਂ ਲੱਗਾ ਇੱਧਰ ਨਾਲ ਸੌਖਾ ਕੰਮ ਹੈ ਇੱਥੇ ਠੀਕ ਆ ਪਰ ਇੱਧਰ ਬੋਰਿੰਗ ਜਿਹਾ ਉੱਧਰ ਦੋ ਬੰਦੇ ਹੁੰਦੇ ਆ ਗੱਲ ਗੁੱਲ ਕਰਦੇ ਰਹਿੰਦੇ ਕੰਮ ਕਰਦੇ ਭਾਈ ਜੀ ਇੱਥੇ ਇਕੱਲਾ ਇੱਕ ਦਾ ਕੰਮ ਹੈ ਇਕੱਲਾ ਬੰਦਾ ਓਕੇ ਇਕੱਲਾ ਲੱਗੇ ਆ ਆਪਾਂ ਦੇ ਵਿੱਚ ਚੱਲਦਾ ਵੀ ਰਹਿੰਦਾ ਤੇ ਆ ਆਪੇ ਲੈ ਜਾਣੀ ਆ ਆਪੇ ਲੈ ਜਾਣੀ ਇਹਦਾ ਮਤਲਬ ਕਿੱਦਾਂ ਲੈਂਦੀ ਹੈ ਉਹਦੇ ਵਿੱਚੋਂ ਮਤਲਬ ਅੱਛਾ ਉਹਨੇ ਆਪੇ ਲੱਤ ਮਾਰੀ ਹੈ ਅੱਛਾ ਜੀ ਨੇੜੇ ਆ ਜਾਂਦੀ ਓਕੇ ਅਗਲੀ ਵਾਰ ਤਾਂ ਲੈ ਜਾਣੀ ਆਪਾਂ ਵੀ ਕਾਇਕੀ ਹੋਰ ਹੁਣ ਆਪਾਂ ਫਾਰਮ ਤੋਂ ਚੱਲ ਕੇ 20 ਮਿੰਟ ਦੀ ਡਰਾਈਵ ਕਰਕੇ ਆਏ ਹਾਂ ਕਿਨਲੋਕ ਲੇਕ ਦੇ ਉੱਪਰ ਦੇਖੋ ਤਾਂ ਇਹ ਲੇਕ ਕਿੰਨੀ ਸੋਹਣੀ ਆ ਇਹ ਟਾਪੂ ਵਾਲੀ ਲੇਕ ਦਾ ਹਿੱਸਾ ਆ ਵੈਸੇ ਤਾਂ ਇੱਥੇ ਆ ਕੇ ਇਹਦਾ ਵੱਖਰਾ ਹਿੱਸਾ ਬਣਦਾ ਆ ਇਹਨੂੰ ਕਿਨਲੋਕ ਲੇਕ ਕਹਿ ਦਿੰਦੇ ਆ ਜਵਾਨ ਇਹ ਭਜਾਈ ਫਿਰਦਾ ਪੂਰੇ ਨਜ਼ਾਰੇ ਬੰਨੇ ਪਏ ਆ ਦੋ ਤਿੰਨ ਗੇੜ ਲਾਇਆ ਉਹਦੇ ਇਕੱਲਾ ਉਹਦੇ ਲਈ ਕਿੰਨੀ ਹਵਾ 'ਚ ਚੱਲਦੀ ਆ ਉਹਦੇ ਵਿੱਚ ਇੱਦਾਂ ਚੱਪੂ ਮਾਰਦਾ ਲੈ ਜਾਂਦਾ ਜਵਾਕ ਸਾਡੇ ਵਾਲੇ ਇਸ ਟਾਈਮ ਇਕੱਲੀ ਬਾਲਟੀ ਕੋਲ ਨਹੀਂ ਜਾਣ ਦਿੰਦੇ ਨਹੀਂ ਵਾਟਰ ਹਾਂਜੀ ਕਿਨਲੋਕ ਵਾਲੀ ਲੇਕ 'ਤੇ ਵੀ ਨਹਾਉਣ ਵਾਲਾ ਕੰਮ ਫਤਿਹ ਕਰਤਾ ਆਪਾਂ ਕੰਨਾਂ 'ਚ ਪਾਣੀ ਪੈ ਗਿਆ ਪਾਣੀ ਇੱਧਰ ਛੱਲਾਂ ਜੀਆਂ ਆਉਣੀਆਂ ਸੀ ਦੋਨੇ ਕੰਨਾਂ 'ਚ ਪਾਣੀ ਪਿਆ ਇਹਦਾ ਵੀ ਕੋਈ ਤਰੀਕਾ ਲੱਭਣਾ ਪੈਣਾ ਕੱਢਣ ਦਾ ਆ ਬੰਦੇ ਆਪਣੇ ਲਓ ਜੀ ਆਪਾਂ ਆ ਗਏ ਹਾਂ ਵਾਪਸ ਔਕਲੈਂਡ ਸਿੱਧਾ ਟਾਪੂ 'ਤੇ ਡਰਾਈਵ ਕਰਕੇ ਰੁਕੇ ਹੀ ਨਹੀਂ ਕਿਤੇ ਸਿੱਧਾ ਇੱਥੇ ਆ ਕੇ ਸਟੋਪ ਲਿਆ ਤਾਂ ਵੀਡੀਓ ਵੀ ਨਹੀਂ ਬਣਾਈ ਇੱਕ ਡੈਮ ਜਿਹਾ ਆਉਂਦਾ ਸੀ ਉੱਥੇ ਰੁਕਣ ਲੱਗੇ ਸੀ ਰੁਕਦੇ ਖਿੱਚੇ ਦਿੱਤੀ ਹੋਈ ਆ ਆਪਣੇ ਉੱਪਰ ਜੀ ਨਹੀਂ ਸ਼ਰਾਰਤੀਆਂ ਸਰ ਨਹੀਂ ਹਾਂ ਇਹ ਇੱਕ ਸੁਨੱਖਾ ਜਿਹਾ ਮੁੰਡਾ ਆ ਬਛਿੰਦਾ ਆ ਇੱਕ ਅਤੇ ਇਹਨੂੰ ਵੀ ਤੁਸੀਂ ਦੇਖੋ ਅਤੇ ਹੁਣ ਆਪਾਂ ਇੱਥੇ ਵੀਡੀਓ ਐਂਡ ਕਰ ਦੇਣਾ ਘਰ ਨੂੰ ਚੱਲੇ ਬਸ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਫਿਰ ਮੁੜ ਕੇ ਵੀਡੀਓ ਅਗਲੀ ਵੀਕ ਜਾਂ ਕਦੋਂ ਵੀ ਬਣਾਉਂਦੇ ਹਾਂ ਤਾਂ ਨਾਲ ਹੀ ਨਾਲ ਆਪਾਂ ਪਾ ਦੇਣੀ ਆ ਥੈਂਕ ਯੂ ਜੀ ਸਾਰਿਆਂ ਦਾ ਓਕੇ ਜੀ ਚੈਨਲ ਸ਼ੇਅਰ ਸਬਸਕ੍ਰਾਈਬਰ ਕਰ ਲਿਓ ਜ਼ਰੂਰ ਇਹ ਜ਼ਰੂਰੀ ਹੈ